कैनेडा एक हुण ड्रीम लैंड बनिया पिया पंजाबियों वास्ते, तो बल्कि मैं तो हैरान होना कि सी ब्लॉक चले जाओ तुसी उत्थे दे सारे जिन्ने ऑफिस मैनूं नज़र आते हैं इमीग्रेशन दे ही आते हैं। जिस घर दे विच वी जाईदा है उत्थों यही सुनने नूं मिलदा जां तां बच्चा चले गया जां उह बाहर भेजना चाहते हैं। तो जेकर असी यह समझने कि असी अपने बच्चों उत्थे भेज के ते दरख्तों तो पैसे डॉलर लवा लाँगे तो फिर शायद असी गलत फहमी च बैठे हुए, जां उत्थे जिहड़े हैगे ने उह फाइनैंशियल ट्रबल का सामना कर रहे हैं। बड़े अफसोस नाल कहना पैंदा कि जिहड़ियां कुड़ियां उत्थे जांदियां ने उहनां चों बहुत सारियां नूं अपना गुजारा करन वास्ते गलत राह अपनाने पैंदे हैगे ने। हुण उत्थे मंजियां जिहड़ियां ने 600-700 डॉलर दियां, एक कमरे दे विच दो दो चार चार मंजियां लाईयां ने जिहड़ा तुहानूं 600-700 डॉलर एक मंजी का देना पैंदा। सो बेनती है कि तुसीं इस सिर्फ ख्वाब नाल कि तुहाडा बच्चा उत्थे पहुँच के वह अमीर हो जाएगा जां सैटल हो जाएगा ये ना देखो, क्योंकि बच्चा उत्थे जाके मानसिक तनाव का शिकार हो रहा है। डी फोजू देख रहे सारे ही श्रोतियां नूं सत श्री अकाल, नमस्कार। मैं हाँ दीपक भंडारी, तो अज असीं तुहाडी मुलाकात करावांगे एक ऐसी शख्सियत नाल जो 20 साल पहले अमृतसर छड़ के कनेडा चले गए सी। तुहानूं दस दईए ये उत्थे जर्नलिस्ट ने, बहुत इन्हां दा पॉपुलर एक शो है द हरप्रीत सिंह शो, वो चलांदे ने। MP दे इलैक्शन लड़ चुके ने, उत्थे कंजरवेटिव पार्टी दे नाल एक तालुक रखते हैं। एक खास मेहमान इस करके बुलाए गए हैं तुहाडे लई, युवा अजकल जिहड़े साडे ने उन्हां दा इह सुपना है कि विदेश की धरती ते बसना है, ते सब तो पहला सुपना जिहड़ा पंजाबियां दा है कनेडा जाण नूं, उह हमेशा उतावले रहिंदे ने। लोग भी इह चाहुंदे ने कि कनेडा अपने बच्चों नूं भेजता जाए, तो इस नूं लैके साडा विशेष कार्यक्रम है जिन्हां नाल तुहाडी गलबात करावांगे, उत्थे किहड़ियां मुश्किलां दा सामना लोकां नूं करना पैंदा। सत श्री अकाल हरप्रीत जी। सत श्री अकाल, तुहाडा स्वागत है डीफोज न्यूज़ चैनल। पहला मेरा सवाल है, देखो कनेडा तुसीं 20 साल पहले गए सी जी, तो हुण सुपना जिहड़े खासकर यूथ है, लोग भी बहुत सारे चाहते हैं, पहले तो वो लोग जाते सीगे कि जिन्हां कोल पैसा नहीं, हुण तो वो लोग जाना शुरू हो गए हैं कनेडा, भी जिहड़े संपन्न ने, क्या कारण है? देखो इस तरह है कि एक दौड़ लगी हुई है, हर एक मैं हुण अमृतसर च बैठा तुहाडे नाल, ते जिस घर दे विच वी जाईदा है उत्थों यही सुनने नूं मिलदा जां तां बच्चा चले गया जां उह बाहर भेजना चाहुंदे ने। बड़ी वधिया गल है कि एक विकसित मुल्क विच, एक डिवेलपिंग कंट्री तो डिवेलप नेशन विच किसी नूं भेजना बच्चे नूं बड़ी वधिया गल है। खास तौर उत्ते इंडिया वर्गा कोई मुल्क नहीं है, लेकिन सिर्फ इत्थों एक ही प्रॉब्लम है कि इत्थों दा सिस्टम जिहड़ा है वह ठीक नहीं है, जिस कारण जिहड़े खास तौर पर नौजवान ने उह समझदे ने जां नौकरियां जां बिजनेस करना इत्थे थोड़ा जिहा औखा होएगा। सो फॉर बैटर फ्यूचर वो लोग जांदे ने बाहरले मुल्कां च, ते इस समय एक बड़ा सिंपल तरीका हैगा कि तुसीं अपने बच्चों नूं पढ़ाई वास्ते बाहर भेज सकदे हो। सो 12वीं तो बाद ज़्यादातर बच्चे जिहड़े ने उत्थे आ रहे ने, ऑफकोर्स प्रोग्राम दे विच मैं विस्तार विच तुहाडे नाल गलबात करांगा, लेकिन मैं कहना कि बहुत वधिया गल है कि बच्चे 12वीं पास करके जदों बच्चा 18-19 साल का बच्चा हुंदा जदों जांदा है उत्थे जा के नवा मुल्क नवा कल्चर हर एक चीज़ नवी, बहुत सारे चैलेंजेस ने बहुत सारिया अचीवमेंट्स है ने। सो ये सारे मुख रखते हुए जिहड़ा हैगा कि कैनेडा एक हुण ड्रीम लैंड बनिया पिया पंजाबियों वास्ते, तो बल्कि मैं तो हैरान होना कि सी ब्लॉक चले जाओ तुसी उत्थे दे सारे जिन्ने ऑफिस मैनूं नज़र आते हैं इमीग्रेशन दे ही आते हैं, जां फिर तुहाडे पढ़ाई वास्ते आईलेट्स दे वास्ते जी सेंटर्स खुले हुए ने, जां फ्रेंच पढ़ाई जा रही है, पिंडां चले जाओ तुसी उत्थे भी यही चर्चा है, शहरां चले जाओ उत्थे भी चर्चा है। सो तुसी बड़ी सोहनी गल की कि पहला फॉर बैटर यू नो फ्यूचर, नहीं सिर्फ कि भाई शायद उत्थे ज़्यादा पैसा है इस नूं मुख रख के लोग जाते सी उत्थे, पर हुण तां इह हैगा कि जी असी एक महीने दे विच कैनेडा पहुँच सकते हैं। सो माँ बाप कर्जे भी लै के किसी ना किसी तरीके नाल वसीले नाल भेज देंदे ने बच्चे नूं, क्योंकि उन्होंने यही समझना है कि जो बच्चा चले गया तो फिर साडा भी नंबर लग जाएगा। अच्छा हरप्रीत जी, ये देखो क्या लोग इतने उत्थे जाके ऐसा सुनने चाहिए भी जो प्लस टू तो बाद बच्चे जाते हैं जेडे खास करके वो लोग जिन्होंने कर्जे लैके माँ प्यो ने बच्चों भेजे उत्थे उन्होंने बहुत मुश्किलों का सामना करना पैंदा। इस तरह तो है नहीं भी जी तुसी कनेडा लैंड किए तो डॉलर सड़क पर पे हैं तो तुहानू नौकरी भी आवाज मार रही है जी, भी उत्थे कोई लैंड तुहानू खलोता तुहाडी नेम लैके तख्ती हाथ फड़ के, क्या इस तरह लोग समझते हैं जिदे करके उन्होंने उस मुश्किलां, फिर उत्थे कई तरह दी प्रॉब्लम्स हैं, सुसाइडल वध रहे हैं, मानसिक तनाव वध रहा है, एक क्या प्रॉब्लम्स जिहड़ियां एक्चुअल प्रॉब्लम फेस करनियां पै रही हैं, शुरुआत उहदे नाल ही सवाल मेरा है जी, वो प्रॉब्लम्स तो बचन वास्ते लोगों नूं क्या करना चाहिए जी। सो शुरुआत तां करिए तुसीं जिथे फाइनैंशियल एस्पेक्ट तो गल कीती हैगी है, सो जेकर असीं इह समझने कि असीं अपने बच्चों नूं उत्थे भेज के ते
ਦਰਖਤਾਂ ਤੋਂ ਪੈਸੇ ਡਾਲਰਸ ਲਵਾ ਲਾਂਗੇ ਤਾਂ ਫਿਰ ਸ਼ਾਇਦ ਅਸੀਂ ਗਲਤ ਫਹਿਮੀ 'ਚ ਬੈਠੇ ਹੋਏ ਹਾਂ। ਉੱਥੇ ਜਾ ਕੇ ਬੜੀ ਮਿਹਨਤ ਕਰਨੀ ਪੈਂਦੀ ਹੈਗੀ ਹੈ, ਐਂਡ ਖਾਸ ਤੌਰ ਉੱਤੇ ਇਸ ਪੈਂਡਮਿਕ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਵੀ ਹੈਗਾ ਹੈ, ਇੱਕ ਇਨਫਲਕਸ ਜਿਹੜਾ ਬੱਚਿਆਂ ਦਾ ਹੋ ਰਿਹਾ ਹੈ। ਮੈਂ ਇੱਕ ਸਿੰਪਲ ਗੱਲ ਕਰਨਾ ਜੀ, ਤੁਸੀਂ ਇੱਥੇ 12ਵੀਂ ਤੋਂ ਬਾਅਦ ਬੱਚੇ ਨੂੰ ITI ਦੇ ਵਿੱਚ ਜਾਂ ਕੋਈ ਇੱਕ ਲੋਕਲ ਕਾਲਜ 'ਚੋਂ ਪੜ੍ਹਵਾ ਲੈਂਦੇ ਹੋ, ਸਾਲ ਦਾ ਕੋਈ ਕੋਰਸ ਕਰਵਾ ਲੈਂਦੇ ਹੋ ਜੀ, ਤਾਂ ਕੀ ਇੱਥੇ ਕੋਈ ਨੌਕਰੀ ਮਿਲ ਜਾਂਦੀ ਹੈ? ਜੋ ਇੱਥੇ ਵੇਖਣ ਨੂੰ ਮਿਲ ਰਿਹਾ, ਇੱਥੇ ਤਾਂ PhD ਕਰਕੇ ਵੀ ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਐਡਹੋਕ 'ਤੇ ਲੱਗੇ ਹੋਏ ਹਨ, ਐਡਹੋਕ 'ਤੇ ਲੱਗੇ ਨੇ। ਅਤੇ ਉਸ ਤੋਂ ਇਲਾਵਾ ਸਰਕਾਰੀ ਨੌਕਰੀਆਂ ਕੁਝ ਦੇਰ ਪਹਿਲਾਂ ਖੁੱਲ੍ਹੀਆਂ ਸੀ, ਅਤੇ ਮੈਂ ਇਹ ਵੀ ਸੁਣਿਆ ਸੀ ਅਖਬਾਰ 'ਚ ਪੜ੍ਹਿਆ ਸੀ ਕਿ PhD ਜਿਹੜੇ ਨੇ ਉਹ PN ਵਾਸਤੇ ਅਪਲਾਈ ਕਰ ਰਹੇ। ਬਿਲਕੁਲ ਠੀਕ ਹੈ। ਜਾਂ ਕੋਈ ਰੇਹੜੀ ਲਾ ਰਿਹਾ ਜਾਂ ਕੁਝ ਇਹੋ ਜਿਹਾ ਚਰਚਾ 'ਚ ਕਰ ਰਿਹਾ, ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਜਿਹਦੇ ਨਾਲ ਕਿ ਆਪਣਾ ਉਹ ਪੇਟ ਭਰ ਸਕੇ ਜੀ। ਸੋ ਸਿਮਿਲਰਲੀ ਕੈਨੇਡਾ ਵੀ ਜਾਂ ਹੋਰ ਵੀ ਜਿਹੜੇ ਮੁਲਕ ਹੈਗੇ ਨੇ, ਉੱਥੇ ਵੀ ਜਾ ਕੇ ਜੇ ਤੁਸੀਂ ਇਹ ਸਮਝਦੇ ਹੋ ਕਿ 12ਵੀਂ ਤੋਂ ਬਾਅਦ ਬੱਚਾ ਤੁਸੀਂ ਭੇਜ ਕੇ ਸਾਲ ਜਾਂ 2 ਸਾਲ ਦਾ ਕੋਈ ਡਿਪਲੋਮਾ ਕਰਾ ਲਿਆ, ਉਹ ਵੀ ਕਿਸੇ ਐਸੀ ਯੂਨੀਵਰਸਿਟੀ ਤੋਂ ਜਾਂ ਕਾਲਜ ਤੋਂ ਜਿਹੜਾ ਕਿ ਇੱਕ ਕਮਰੇ ਵਿੱਚ ਮੰਨਦੇ, ਕਿਉਂਕਿ ਤੁਹਾਨੂੰ ਨਹੀਂ ਪਤਾ, ਤੁਹਾਨੂੰ ਜਿਹੜੇ ਖੁਆਬ ਵਿਖਾਏ ਜਾਂਦੇ ਨੇ ਇੱਥੇ ਉਹ ਹੈਗਾ ਕਿ ਜੀ ਕਾਲਜ ਹੈਗਾ, ਹੁਣ ਉਹ ਕਾਲਜ ਉੱਥੇ ਇੱਕ ਕਮਰੇ ਵਿੱਚ ਵੀ ਕਾਲਜ ਖੁੱਲ੍ਹੇ ਹੋਏ ਨੇ। ਸੋ ਜੇਕਰ ਉੱਥੇ ਤੁਸੀਂ ਬੱਚਾ ਭੇਜ ਰਹੇ ਹੋ ਤਾਂ ਯਕੀਨਨ ਤੌਰ ਦੇ ਉੱਤੇ ਉਹ ਬੱਚਾ ਸਟਰਗਲ ਹੀ ਕਰਦਾ ਰਹੇਗਾ। ਨੰਬਰ 2 ਗੱਲ ਆਉਂਦੀ ਹੈ ਕਿ ਜੋਬਸ ਦੀ, ਕਿਉਂਕਿ ਕੈਨੇਡਾ ਗਵਰਨਮੈਂਟ 20 ਘੰਟੇ ਅਲਾਓ ਕਰਦੀ ਹੈ ਇੱਕ ਬੱਚੇ ਨੂੰ ਜਿਹੜਾ ਪੜ੍ਹਨ ਆਉਂਦਾ ਹੈਗਾ, ਜੇ ਤੁਸੀਂ 20 ਘੰਟੇ ਕੰਮ ਕਰ ਸਕਦੇ 20 ਘੰਟੇ ਪਰ ਵੀਕ। ਸੋ 20 ਘੰਟਿਆਂ ਦਾ ਮਤਲਬ ਹੈਗਾ ਕਿ ਜੇ ਤੁਸੀਂ $15 ਮਿਨੀਮਮ ਵੇਜ ਕਹਿੰਦੇ ਹਾਂ ਜੀ, ਠੀਕ ਹੈ, ਸੋ 20 ਘੰਟੇ ਤੱਕ ਹੋ ਗਿਆ $300 ਹੋ ਗਿਆ ਜੀ, ਅਤੇ ਮਹੀਨੇ ਦਾ ਹੋ ਗਿਆ $1200 ਜੀ। ਸੋ $1200 ਦੇ ਵਿੱਚ ਤਾਂ ਤੁਸੀਂ ਉੱਥੇ ਰੋਟੀ ਦੇ ਇੱਕ ਮਕਾਨ ਵੀ ਨਹੀਂ ਲੈ ਸਕਦੇ ਹੈਗੇ, ਇੰਨੇ ਹਾਲਾਤ ਇਸ ਸਮੇਂ ਉੱਥੇ ਜਿਹੜੀ ਮਹਿੰਗਾਈ ਹੋਈ ਪਈ ਹੈ। ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਖਾਸ ਤੌਰ 'ਤੇ ਜਿਹੜੇ ਮਾਪੇ ਕਰਜ਼ੇ ਲੈ ਕੇ ਭੇਜਦੇ ਨੇ ਇਸ ਆਸ ਨਾਲ ਕਿ ਬੱਚਾ ਪੈਸੇ ਵਾਪਸ ਭੇਜੇਗਾ ਜੀ ਜੀ ਜੀ, ਉਹ ਇੱਕ ਬੜੇ ਵੱਡੇ ਇੱਕ ਸ਼ਿਕੰਜੇ 'ਚ ਫਸ ਜਾਂਦੇ ਨੇ, ਕਿਉਂਕਿ ਇੱਥੇ ਤਾਂ ਉਹਨਾਂ ਨੂੰ ਬੜੇ ਖੁਆਬ ਦਿਖਾਏ ਜਾਂਦੇ ਨੇ ਟਰੈਵਲ ਏਜੰਟਸ ਵੱਲੋਂ ਕਿ ਜੀ ਤੁਸੀਂ ਉੱਥੇ ਪਹੁੰਚ ਗਏ ਤਾਂ ਬੱਲੇ ਬੱਲੇ ਹੋ ਜਾਣੇ ਜੀ, ਸਭ ਕੁਝ ਗ੍ਰੀਨਰ ਹੋ ਜਾਣਾ ਹਰ ਚੀਜ਼, ਐਂਡ ਇਟ ਇਜ਼ ਆਲਵੇਜ਼ ਸੈਡ ਦ ਗ੍ਰਾਸ ਇਜ਼ ਆਲਵੇਜ਼ ਗ੍ਰੀਨਰ ਔਨ ਦ ਅਦਰ ਸਾਈਡ, ਰਾਈਟ? ਇਹ ਅਸੀਂ ਆਮ ਤੌਰ 'ਤੇ ਕਹਿੰਦੇ ਜੀ। ਸੋ ਮੈਂ ਬੇਨਤੀ ਕਰਾਂਗਾ ਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਭੇਜਣਾ ਹੈ ਪੜ੍ਹਨ ਵਾਸਤੇ, ਐਟਲੀਸਟ ਉਹਨੂੰ ਗ੍ਰੈਜੂਏਸ਼ਨ ਜ਼ਰੂਰ ਕਰਾ ਲਓ ਇੱਥੋਂ, ਗ੍ਰੈਜੂਏਸ਼ਨ ਤੋਂ ਬਾਅਦ ਬੱਚਾ ਆਏ ਹਾਇਰ ਸਟੱਡੀਜ਼ ਵਾਸਤੇ ਜੀ। ਹੁਣ ਜ਼ਿਆਦਾਤਰ ਜਿਹੜੇ ਤੁਸੀਂ ਕਿਹਾ 30,000 ਬੱਚੇ ਜਿਹੜੇ ਆਉਂਦੇ ਨੇ, ਉਹਨਾਂ 'ਚੋਂ ਜ਼ਿਆਦਾਤਰ ਜਿਹੜੇ ਨੇ ਨਾ ਜੀ, ਉਹ ਜਾਂ ਤਾਂ ਵਾਪਸ ਆਉਣਗੇ ਜਾਂ ਉੱਥੇ ਜਿਹੜੇ ਹੈਗੇ ਨੇ ਉਹ ਫਾਈਨੈਂਸ਼ੀਅਲ ਟ੍ਰਬਲ ਦਾ ਸਾਹਮਣਾ ਕਰ ਰਹੇ ਨੇ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀਆਂ ਕੁੜੀਆਂ ਉੱਥੇ ਜਾਂਦੀਆਂ ਨੇ, ਉਹਨਾਂ 'ਚੋਂ ਬਹੁਤ ਸਾਰੀਆਂ ਨੂੰ ਆਪਣਾ ਗੁਜ਼ਾਰਾ ਕਰਨ ਵਾਸਤੇ ਗਲਤ ਰਾਹ ਅਪਣਾਉਣੇ ਪੈਂਦੇ ਹੈਗੇ ਨੇ, ਪ੍ਰੋਸਟੀਟਿਊਸ਼ਨ ਵਿੱਚ ਕੁੜੀਆਂ ਜਾ ਰਹੀਆਂ ਹੈ। ਮੈਂ ਇੱਕ ਆਰਟੀਕਲ ਪੜ੍ਹਿਆ ਸੀ, ਉੱਥੋਂ ਦੀ ਇੱਕ ਸੰਸਥਾ ਹੈਗੀ ਹੈ, ਉਹਨਾਂ ਨੇ ਇੱਕ ਸਰਵੇ ਕੀਤਾ ਸੀ, ਉਹਨਾਂ ਨੇ ਕਿਹਾ ਸੀ ਬਹੁਤ ਸਾਰੀਆਂ ਲੜਕੀਆਂ ਨੂੰ ਆਪਣਾ ਜੀਵਨ ਯਾਪਨ ਕਰਨ ਵਾਸਤੇ ਗਲਤ ਰਸਤੇ ਅਪਣਾਉਣੇ ਪੈਂਦੇ। ਬਿਲਕੁਲ ਠੀਕ ਗੱਲ ਹੈ, ਕਿਉਂਕਿ ਉੱਥੇ ਤੁਸੀਂ ਰਹਿ ਹੀ ਨਹੀਂ ਸਕਦੇ ਹੈਗੇ, ਖਰਚਾ ਇੰਨਾ ਹੈਗਾ। ਜਿਹੜੇ ਮੁੰਡੇ ਜਾਂਦੇ ਨੇ ਉਹ ਜ਼ਿਆਦਾਤਰ ਜਿਹੜਾ ਕੰਮ ਕਰਦੇ ਨੇ ਕੰਸਟਰਕਸ਼ਨ ਵਿੱਚ ਕਰਦੇ ਨੇ, ਜਾਂ ਫਿਰ ਉਹ ਐਜ਼ ਵੇਟਰਸ ਕੰਮ ਕਰਦੇ ਨੇ ਬੈਂਕਟ ਹਾਲਸ ਵਿੱਚ ਜਾਂ ਰੈਸਟੋਰੈਂਟਸ ਦੇ ਵਿੱਚ। ਹੁਣ ਤਾਂ ਕਿੰਨੀ ਕੁ ਤੁਹਾਨੂੰ ਤਨਖਾਹ ਮਿਲ ਜਾਏਗੀ, ਤੁਸੀਂ ਆਪ ਹੀ ਆਸ ਕਰ ਸਕਦੇ ਹੋ। ਸੋ ਬੇਨਤੀ ਹੈ ਕਿ ਤੁਸੀਂ ਇਸ ਸਿਰਫ ਖੁਆਬ ਨਾਲ ਕਿ ਤੁਹਾਡਾ ਬੱਚਾ ਉੱਥੇ ਪਹੁੰਚ ਕੇ ਉਹ ਅਮੀਰ ਹੋ ਜਾਏਗਾ ਜਾਂ ਸੈਟਲ ਹੋ ਜਾਏਗਾ, ਇਹ ਨਾ ਦੇਖੋ, ਕਿਉਂਕਿ ਬੱਚਾ ਉੱਥੇ ਜਾ ਕੇ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਰਿਹਾ ਜੀ। ਜਿਹੜੇ ਹੁਣ ਅੰਕੜੇ ਆ ਰਹੇ ਨੇ, ਕਿਉਂਕਿ ਉੱਥੇ ਇੱਕ ਸੰਸਥਾ ਹੈਗੀ ਹੈ ਵਨ ਵੋਇਸ ਕੈਨੇਡਾ ਜੀ, ਹੁਣ ਗੁਰਦੁਆਰੇ ਵਾਲਿਆਂ ਨੇ ਉੱਥੇ ਲੰਗਰ ਦੇ ਨਾਲ ਨਾਲ ਉੱਥੇ ਉਹਨਾਂ ਨੂੰ ਰਾਸ਼ਨ ਦੇਣਾ ਫ੍ਰੀ ਸ਼ੁਰੂ ਕਰ ਦਿੱਤਾ ਹੈਗਾ, ਕਿਉਂਕਿ ਬੱਚੇ ਅਫੋਰਡ ਹੀ ਨਹੀਂ ਕਰ ਸਕਦੇ, ਖਾਣਾ ਵੀ ਜਿਹੜਾ ਹੈਗਾ ਅਫੋਰਡ ਨਹੀਂ ਕਰ ਸਕ ਰਹੇ ਜੀ। ਇੱਕ ਰੂਮ ਦਾ ਜੇ ਰੈਂਟ ਤਾਂ ਤੁਸੀਂ ਦੇ ਰਹੇ ਹੋ, ਬੈੱਡਰੂਮ ਜੇ ਲੈਂਦੇ ਹੋ, ਹੁਣ ਉੱਥੇ ਮੰਜੀਆਂ ਜਿਹੜੀਆਂ ਨੇ $600-$700 ਦੀਆਂ, ਇੱਕ ਕਮਰੇ ਦੇ ਵਿੱਚ ਦੋ ਦੋ ਚਾਰ ਚਾਰ ਮੰਜੀਆਂ ਲਾਈਆਂ ਨੇ, ਜਿਹਦਾ ਤੁਹਾਨੂੰ $600-$700 ਇੱਕ ਮੰਜੀ ਦਾ ਦੇਣਾ ਪੈਂਦਾ ਹੈ। ਬਾਈ ਗੋਡ, ਉਸ ਤੋਂ ਬਾਅਦ ਖਾਣ ਪੀਣ ਦੇ ਉੱਤੇ $300-$400 ਚਲੇ ਗਏ, ਉਸ ਤੋਂ ਬਾਅਦ ਤੁਹਾਡੀ ਇੰਸ਼ੋਰੈਂਸਿਸ, ਤੁਹਾਡਾ ਟਰੈਵਲ। ਸੋ $1500 ਤੋਂ ਲੈ ਕੇ $1800 ਤਾਂ ਇਹੀ ਹੋ ਜਾਂਦਾ। ਜੇਕਰ ਤੁਸੀਂ $1200 ਕਮਾ ਰਹੇ ਹੋ, ਜਿਸ ਤਰ੍ਹਾਂ ਅਸੀਂ $30 ਦੀ ਗੱਲ ਕੀਤੀ 20 ਘੰਟੇ ਕਰਕੇ, ਤਾਂ ਤੁਸੀਂ ਦੇਖ ਲਓ $400-$500 ਤਾਂ ਘੱਟ ਰਿਹਾ ਜੀ, ਪਲੱਸ $1200 ਉੱਤੇ ਟੈਕਸ ਲੱਗ ਕੇ ਟੈਕਸ ਕੱਟਣ ਤੋਂ ਬਾਅਦ ਤੁਹਾਡੇ ਕੋਲ ਪੈਸੇ ਆਉਣੇ ਨੇ। ਸੋ ਬੱਚੇ ਜਿਹੜੇ ਵਿਚਾਰੇ ਹੈਗੇ ਨੇ ਡਬਲ ਸ਼ਿਫਟਾਂ ਕਰਦੇ ਹੈਗੇ ਨੇ, ਫਿਰ ਉਸ ਤੋਂ ਬਾਅਦ ਪੜ੍ਹਦੇ ਵੀ ਹੈਗੇ ਨੇ, ਐਂਡ ਉਹ ਪੜ੍ਹਨ ਤੋਂ ਬਾਅਦ ਉਸ ਤੋਂ ਬਾਅਦ ਵੀ ਉਹ ਕੁਆਲੀਫਾਈ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇੰਗਲਿਸ਼ ਦਾ ਟੈਸਟ ਦੇਣਾ ਪੈਂਦਾ ਉੱਥੇ, ਅਤੇ ਉਹਦੇ ਬਹੁਤ ਹਾਈ ਮਾਰਕਸ ਹੋਣਗੇ ਤਦ ਹੀ ਉਹ ਬੱਚਾ ਕੁਆਲੀਫਾਈ ਕਰਦਾ। ਸੋ ਇਹ ਜ਼ਰੂਰੀ ਨਹੀਂ ਕਿ ਤੁਹਾਡਾ ਇੱਕ ਵਾਰੀ ਬੱਚਾ ਉੱਥੇ ਚਲੇ ਗਿਆ ਤਾਂ ਉਹ ਪੱਕਾ ਹੋ ਜਾਏਗਾ ਜੋ ਉਸਨੂੰ ਵਰਕ ਪਰਮਿਟ ਮਿਲ ਜਾਏਗਾ। ਐਂਡ ਅਫਸੋਸ ਕਿ ਵਰਕ ਪਰਮਿਟ ਵੀ ਲੈਣ ਵਾਸਤੇ $50,000-$60,000 $60,000 ਉੱਥੇ ਟਰੈਵਲ ਏਜੰਟਸ ਜਿਹੜੇ ਨੇ ਉਹ ਲੈਂਦੇ ਨੇ, ਇਮੀਗ੍ਰੇਸ਼ਨ ਕੰਸਲਟੈਂਟ ਜੀ, ਅਤੇ ਉਸ ਤੋਂ ਬਾਅਦ ਜਾ ਕੇ ਕਿਤੇ ਉਹ 1 ਸਾਲ ਦਾ ਉਹਨੂੰ ਵਰਕ ਪਰਮਿਟ ਮਿਲਦਾ, ਫਿਰ ਪੱਕਾ ਨਹੀਂ ਹੈਗਾ ਕਿ ਉਹ ਕੀ ਪੱਕਾ ਹੋਏਗਾ ਕਿ ਨਹੀਂ ਹੋਏਗਾ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਵੇਖ ਕੇ, ਮੈਂ ਇਹ ਨਹੀਂ ਕਹਿੰਦਾ ਨਾ ਭੇਜੋ ਆਪਣੇ ਬੱਚਿਆਂ ਨੂੰ, ਲੇਕਿਨ ਇਹ ਸਾਰੀਆਂ ਚੀਜ਼ਾਂ ਪਹਿਲਾਂ ਕੰਸਿਡਰ ਕਰੋ ਕਿ ਕੀ ਇਹ ਵਰਥ ਹੈਗਾ ਆਪਣੇ ਬੱਚੇ ਨੂੰ ਇੰਨੀ ਟੈਨਸ਼ਨ ਵਿੱਚ ਪਾਉਣਾ ਉੱਥੇ, ਅਤੇ ਐਕਸਪੈਕਟ ਕਰਨਾ ਕਿ ਜੀ ਉਹ ਤੁਹਾਨੂੰ ਵਾਪਸ ਵੀ ਪੈਸੇ ਭੇਜੇ ਅਤੇ ਨਾਲ ਤੁਹਾਨੂੰ
ਹੁਣ ਹੁੰਦਾ ਕੀ ਹੈ ਜਦੋਂ ਉਸ ਮੁਲਕ ਜਾਂਦੇ ਉੱਥੇ ਗੱਡੀ ਇੱਕ ਮੇਜਰ ਮੀਡੀਅਮ ਹੈ, ਜਿੱਥੇ ਸਾਡੇ ਇੱਥੇ ਮੋਟਰਸਾਈਕਲ ਚੱਲਦੇ ਨੇ ਉੱਥੇ ਗੱਡੀਆਂ ਨੇ, ਉਹ ਤੁਹਾਨੂੰ ਲੋਨ 'ਤੇ ਮਿਲ ਜਾਂਦੀਆਂ ਨੇ ਜੀ। ਚਾਰ ਪੰਜ ਬੱਚੇ ਰਲ ਕੇ ਮਰਸਡੀਜ਼ ਆਡੀ BMW ਲੈ ਲੈਂਦੇ ਨੇ, ਤੁਸੀਂ ਇੱਥੇ ਬੈਠ ਕੇ ਬੜੇ ਖੁਸ਼ ਹੁੰਦੇ ਹੋਗੇ ਉਹ ਤਸਵੀਰਾਂ ਦੇਖ ਕੇ, ਲਓ ਜੀ ਸਾਡਾ ਬੱਚਾ ਦੇਖੋ ਆਡੀ ਚਲਾ ਰਿਹਾ, ਸਾਡਾ ਬੱਚਾ ਮਰਸਡੀਜ਼ ਘੁੰਮ ਰਿਹਾ ਹੈ। ਲੇਕਿਨ ਤੁਹਾਨੂੰ ਇਹ ਨਹੀਂ ਪਤਾ ਕਿ $1,200 ਉਹ ਇੱਕ ਮਹੀਨੇ ਦੀ ਕਿਸ਼ਤ ਦੇ ਰਹੇ ਨੇ, ਚਾਰ ਪੰਜ ਬੱਚੇ ਰਲ ਕੇ ਤਿੰਨ $4,000 ਖਰਚ ਰਹੇ ਨੇ ਉੱਤੇ। ਸੋ ਅਗੇਨ ਇੱਕ ਫਾਲਸ ਇਮੇਜ ਜਿਹੜੀ ਪ੍ਰੋਜੈਕਟ ਕੀਤੀ ਜਾਂਦੀ ਹੈ। ਇੱਕ ਹੋਰ ਅਸੀਂ ਦੇਖਦੇ ਹਾਂ, ਆਫਕੋਰਸ ਜਿਹੜੇ ਪਹਿਲਾਂ ਉੱਥੇ ਗਏ ਨੇ ਸੈਟਲ ਹੋਏ ਹੋਏ ਨੇ, ਜਦੋਂ ਇੱਥੇ ਆਉਂਦੇ ਨੇ ਲੱਦੇ ਹੁੰਦੇ ਨੇ ਸੋਨੇ ਦੇ ਨਾਲ, ਗਲੇ 'ਚ ਵੀ ਅਤੇ ਹੱਥਾਂ 'ਚ ਵੀ, ਅਸੀਂ ਸਮਝਦੇ ਲੈ ਜੀ ਬੱਲੇ ਬੱਲੇ ਹੈ, ਪਰ ਇਹ ਨਹੀਂ ਸਾਨੂੰ ਪਤਾ ਕਿ ਉਹ ਵਿਚਾਰੇ ਨੇ ਕਿੰਨੀ ਮਿਹਨਤ ਕੀਤੀ ਹੈ ਅਤੇ ਅੱਜ ਵੀ ਕਰਦੇ ਪਏ ਗਏ ਨੇ। ਸੋ ਉਸ ਕਰਕੇ ਜ਼ਰੂਰ ਵੇਖੋ ਕਿ ਬੱਚੇ ਨੂੰ ਜਦੋਂ ਭੇਜ ਰਹੇ ਉਹਦੀ ਮਾਨਸਿਕ ਸਥਿਤੀ ਕਿਸ ਤਰੀਕੇ ਦੀ ਹੈਗੀ ਹੈ, ਕਿ ਉਹ ਕੋਪ ਅਪ ਕਰ ਸਕੇਗਾ ਪ੍ਰੈਸ਼ਰ ਨੂੰ, ਜੇ ਕਰ ਸਕਦਾ ਬਹੁਤ ਵਧੀਆ ਗੱਲ ਹੈ। ਬਹੁਤ ਸਾਰੇ ਐਸੇ ਐਗਜ਼ਾਮਪਲਸ ਵੀ ਨੇ ਜਿਹੜੇ ਬੱਚਿਆਂ ਨੇ ਉੱਥੇ ਜਾ ਕੇ, ਜਿਸ ਤਰ੍ਹਾਂ ਮੈਂ ਕੰਸਟਰਕਸ਼ਨ ਦੀ ਗੱਲ ਕੀਤੀ ਜੀ, ਆਪਣੀ ਡਰਾਈਵਲ ਕੰਪਨੀਜ਼ ਖੋਲ ਲਈਆਂ ਨੇ ਉਹਨੇ, ਪਹਿਲਾਂ ਕੰਮ ਕੀਤਾ ਉੱਥੇ ਦੋ ਦੋ ਤਿੰਨ ਤਿੰਨ ਚਾਰ ਸਾਲ ਕੀਤਾ, ਉਸ ਤੋਂ ਬਾਅਦ ਆਪਣੀਆਂ ਕੰਪਨੀਆਂ ਖੋਲ ਲਈਆਂ ਨੇ। ਸੋ ਦੇ ਆਰ ਮੇਕਿੰਗ ਗੁੱਡ ਮਨੀ। ਹਰਪ੍ਰੀਤ ਜੀ, ਇਹ ਵੀ ਦੇਖਣ 'ਚ ਆਇਆ, ਦੇਖੋ ਰੋਜ਼ ਅਖਬਾਰਾਂ 'ਚ ਪੜ੍ਹਦੇ ਹਾਂ ਵੀ ਟਰੈਵਲ ਏਜੰਟਸ ਦੇ ਚੱਕਰ ਦੇ ਵਿੱਚ ਫਸ ਕੇ ਕੋਈ ਲੋਕ ਬਾਹਰ ਜਾ ਰਹੇ ਨੇ, ਉੱਥੇ ਪਹਿਲੇ ਪੈਸੇ ਫਸਾਉਂਦੇ ਨੇ, ਫਿਰ ਡਿਪੋਰਟ ਹੋ ਜਾਂਦੇ ਨੇ, ਅਤੇ ਇਸ ਤਰ੍ਹਾਂ ਦੇ ਲੋਕਾਂ ਤੋਂ ਬਚਣ ਲਈ ਮਤਲਬ ਕਿਆ ਕਰਨਾ ਚਾਹੀਦਾ? ਦੇਖੋ ਅਸੀਂ, ਮੈਂ ਕਿਸੇ ਆਫਿਸਰ ਨਾਲ ਵੀ ਗੱਲ ਕੀਤੀ ਸੀ, ਕਹਿੰਦੇ ਜੀ ਪਾਇਲਟਸ ਬਹੁਤ ਸਾਰੇ ਸੈਂਟਰ ਖੋਲ੍ਹੇ, ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਖੋਲ੍ਹੇ ਹੋਏ, ਮਤਲਬ ਉੱਥੇ ਕਿਆ ਸਿਖਾਉਂਦੇ ਨੇ ਉੱਥੇ, ਖੈਰ ਮੈਨੂੰ ਪਤਾ ਨਹੀਂ। ਉਹ ਕਹਿੰਦੇ ਵੀ ਬੇਸਿਕਸ ਚੀਜ਼ਾਂ ਹੀ ਸਿੱਖ ਕੇ ਉਹ ਪਿੰਡ 'ਚੋਂ ਆਉਂਦੇ ਨੇ, ਉਹ ਸਮਝਦੇ, ਮਾਪੇ ਸਮਝਦੇ ਵੀ ਸਾਡਾ ਬੱਚਾ ਬੜੀ ਸੋਹਣੀ ਅੰਗਰੇਜ਼ੀ ਬੋਲਣ ਲੱਗ ਗਿਆ। ਇਹ ਜਿਹੜੀ ਤੁਸੀਂ ਗੱਲ ਕੀਤੀ ਜੀ, ਇਹਦੇ ਉੱਤੇ ਵੀ ਉੱਥੇ ਸਰਕਾਰ ਨੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਿਆ, ਕਿਉਂਕਿ ਜਦੋਂ ਜਿਹੜੇ ਬੱਚੇ ਉੱਥੇ ਆ ਰਹੇ ਸੀ, ਜਦੋਂ ਅਸੀਂ ਦੇਖਿਆ ਕਿ ਉਹ ਬੱਚੇ ਤਾਂ ਇੰਗਲਿਸ਼ ਕਨਵਰਸ ਵੀ ਨਹੀਂ ਕਰ ਸਕਦੇ ਹੈਗੇ ਜੀ। ਸੋ ਜਦੋਂ ਉਹਨਾਂ ਨੇ ਤਹਿਕੀਕਾਤ ਕੀਤੀ ਤਾਂ ਪਤਾ ਲੱਗਾ ਕਿ ਲੱਖ ਲੱਖ ਰੁਪਇਆ ਦੇ ਕੇ ਇੱਥੋਂ ਉਹ ਆਈਲੈਟਸ ਦੇ ਬੈਂਡਸ ਖਰੀਦ ਰਹੇ ਹੈਗੇ ਨੇ। ਹੁਣ ਜਿਹੜਾ ਬੱਚਾ ਉੱਥੇ ਚਲੇ ਗਿਆ ਹੈਗਾ ਅਤੇ ਉਹ ਇੰਗਲਿਸ਼ ਵਿੱਚ ਕਨਵਰਸ ਵੀ ਨਹੀਂ ਕਰ ਸਕਦਾ, ਯਾਨੀ ਕਿ ਬੇਸਿਕ ਗੱਲਬਾਤ ਵੀ ਨਹੀਂ ਕਰ ਸਕਦਾ, ਕਿਸ ਤਰ੍ਹਾਂ ਉਹ ਸੈਟਲ ਹੋਏਗਾ ਉੱਥੇ? ਹਾਂ, ਇੱਕ ਜਗ੍ਹਾ ਹੈਗੀ ਉੱਥੇ ਸਰੀ, ਜਿੱਥੇ ਕਿ ਪੰਜਾਬੀ ਤੁਹਾਨੂੰ ਆਉਂਦੀ ਹੈ, ਤੁਸੀਂ ਉੱਥੇ ਜਾ ਕੇ ਵੱਸ ਸਕਦੇ ਹੋ, ਇੱਕ ਦੂਸਰੇ ਨਾਲ ਗੱਲਬਾਤ ਕਰ ਸਕਦੇ ਹੋ, ਕਿ ਉਹ ਪੰਜਾਬੀਆਂ ਦਾ ਗੜ ਹੈਗਾ ਜੀ। ਲੇਕਿਨ ਜਦੋਂ ਤੁਸੀਂ ਨੌਕਰੀ ਲਈ ਜਾਣਾ ਜਾਂ ਤੁਸੀਂ ਉੱਥੇ ਵਿਸਰਨਾ ਹੈ, ਤਾਂ ਕਿਵੇਂ ਤੁਸੀਂ ਇੰਗਲਿਸ਼ ਤੋਂ ਬਗੈਰ ਰਹਿ ਸਕਦੇ ਜੀ? ਸੋ ਡੈਫੀਨੇਟਲੀ ਜਦੋਂ ਤੁਸੀਂ ਕੋਈ ਟਰੈਵਲ ਏਜੰਟ ਨਾਲ ਗੱਲ ਕਰਦੇ ਹੋ, ਪਹਿਲਾਂ ਤਾਂ ਦੇਖੋ ਕਿ ਕੀ ਉਹ ਰੈਕਗਨਾਈਜ਼ ਹੈਗਾ ਕਿ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਫੇਕ ਟਰੈਵਲ ਏਜੰਟ ਜਿਹੜੇ ਨੇ ਉਹ ਕੰਮ ਕਰ ਰਹੇ ਨੇ ਜੀ। ਜਿਹੜੀ ਗੱਲ ਹੈਗੀ ਹੈ ਕਿ ਬੱਚਿਆਂ ਨੂੰ ਲਿਜਾ ਕੇ ਜਾਂ ਲੋਕਾਂ ਨੂੰ ਲਿਜਾ ਕੇ ਉਹ ਅਮਰੀਕਾ ਵੱਲ ਪਾਸੇ ਛੱਡ ਦੇਣਾ, ਜਿਹੜਾ ਕੈਨੇਡਾ ਦਾ ਹੈਗਾ, ਜ਼ਿਆਦਾਤਰ ਬੱਚੇ ਜਿਹੜੇ ਆ ਰਹੇ ਨੇ ਉਹ ਉੱਥੇ ਪਹੁੰਚ ਜਾਂਦੇ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ, ਡਾਇਰੈਕਟ ਪਹੁੰਚ ਜਾਂਦੇ ਨੇ। ਲੇਕਿਨ ਉਸ ਤੋਂ ਬਾਅਦ ਜਿਹੜਾ ਸਫ਼ਰ ਹੈਗਾ ਉਹ ਬਹੁਤ ਔਖਾ ਹੈਗਾ। ਸੋ ਬੱਚਿਆਂ ਨੂੰ ਜਦੋਂ ਵੀ ਭੇਜਣਾ ਹੈਗੇ, ਜਿਸ ਤਰ੍ਹਾਂ ਮੈਂ ਕਿਹਾ ਕਿ ਸਾਵਧਾਨੀ ਵਰਤੋ, ਪਹਿਲੀ ਗੱਲ ਤਾਂ ਜੋ ਕੁਝ ਇੱਕ ਟਰੈਵਲ ਏਜੰਟ ਤੁਹਾਨੂੰ ਸਬਜ਼ ਬਾਗ ਦਿਖਾ ਰਿਹਾ ਹੈ ਉੱਥੇ ਵਿਸ਼ਵਾਸ ਨਾ ਕਰੋ। ਅੱਜ ਟੈਕਨੋਲੋਜੀ ਦਾ ਯੁੱਗ ਹੈ, ਤੁਹਾਡੇ ਹੱਥਾਂ ਦੇ ਵਿੱਚ ਕੰਪਿਊਟਰ ਹੈਗੇ ਨੇ, ਯਾਨੀ ਕਿ ਤੁਹਾਡੇ ਫੋਨ ਹੈਗੇ ਨੇ, ਉੱਥੇ ਰਿਸਰਚ ਕਰੋ, ਗੂਗਲ ਕਰੋ, ਕਿਹੜਾ ਕਾਲਜ ਦੇ ਬਾਰੇ ਗੱਲ ਕਰ ਰਿਹਾ ਹੈ, ਕੀ ਕਹਿ ਰਿਹਾ, ਕੀ ਉੱਥੇ ਜਾ ਕੇ ਇੰਨੇ ਪੈਸੇ ਬਣ ਸਕਦੇ ਨੇ। ਅੱਜ ਯੂਟਿਊਬ ਭਰਿਆ ਹੋਇਆ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ, ਮੈਂ ਵੀ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਹੈਗੀਆਂ ਨੇ, ਜਿਹਦੇ 'ਚ ਕਿ ਟਰੈਵਲ ਏਜੰਟਸ ਨਾਲ ਜਿਹੜੇ ਕਿ ਰੈਕਗਨਾਈਜ਼ਡ ਉੱਥੇ ਕੰਸਲਟੈਂਟਸ ਹੈਗੇ ਨੇ, ਉਹਨਾਂ ਨੇ ਦੱਸਿਆ ਹੈਗਾ ਕਿ ਜੀ ਇਹਨਾਂ ਬੱਚਿਆਂ 'ਚੋਂ ਜ਼ਿਆਦਾਤਰ ਬੱਚੇ ਜਿਹੜੇ ਨੇ, ਬਲਕਿ 90% ਬੱਚੇ ਜਿਹੜੇ ਨੇ ਉਹ ਵਾਪਸ ਆਉਣਗੇ। ਹਾਂ, ਇਹ ਗੱਲ ਵੱਖਰੀ ਹੈ, ਪਿਛਲੇ 2 ਸਾਲਾਂ ਦੇ ਦੌਰਾਨ ਜਦੋਂ ਪੈਂਡਮਿਕ ਸੀ, ਉਸ ਤੋਂ ਬਾਅਦ ਸਰਕਾਰ ਨੇ ਸਾਰਿਆਂ ਨੂੰ ਪੱਕਾ ਕਰਤਾ, ਇਹ ਤਾਂ ਇੱਕ ਵਨ ਟਾਈਮ ਗੱਲ ਹੋ ਗਈ ਜੀ। ਲੇਕਿਨ ਫਰਦਰ ਜਿਹੜਾ ਹੈਗਾ ਉੱਥੇ ਇਹ ਨਹੀਂ ਹੋਏਗਾ। ਸੋ ਇਸ ਕਰਕੇ ਇਹ ਵੀ ਧਿਆਨ ਰੱਖੋ ਕਿ ਤੁਸੀਂ 15-20-25-50 ਲੱਖ ਰੁਪਏ ਖਰਚ ਰਹੇ ਹੋ, ਅਤੇ ਪੱਕਾ ਨਹੀਂ ਹੈਗਾ ਕਿ ਤੁਹਾਡਾ ਬੱਚਾ ਪੱਕਾ ਹੋ ਜਾਏਗਾ ਕਿ ਨਹੀਂ ਹੋਏਗਾ। ਅੱਛਾ ਆਪੀ ਜੀ, ਇੱਕ ਹੋਰ ਬਸ ਸਵਾਲ ਹੈ ਕਿ ਜਦੋਂ ਬੱਚੇ ਨੂੰ ਭੇਜ, ਤੁਸੀਂ ਕਿਆ ਸੁਜੈਸਟ ਕਰਦੇ ਹੋ? ਦੇਖੋ, ਮੋਟੇ ਤੌਰ 'ਤੇ ਮਾਪੇ ਭੇਜਦੇ ਬੱਚੇ ਨੂੰ ਪਲੱਸ ਟੂ ਤੋਂ ਬਾਅਦ, 1 ਸਾਲ ਦੀ ਉਹਦੀ ਫੀਸ ਦੇਤੀ ਜਾਂ ਉਹਦਾ ਭੇਜਣ ਦਾ ਖਰਚਾ? ਮੇਰੇ ਕੋਲ ਇੱਕ ਤਰ੍ਹਾਂ ਦੀ ਐਗਜ਼ਾਮਪਲਸ ਹੈਗੀਆਂ, ਬੱਚੇ ਕਹਿੰਦੇ ਵੀ ਮੇਰੇ ਕੋਲ $1,000 ਸੀਗਾ, $600 ਮੈਂ ਜਿਵੇਂ ਤੁਸੀਂ ਦੱਸਿਆ ਰੈਂਟ ਦੇ ਦਿੱਤਾ, ਉਹ ਸੜਕਾਂ 'ਤੇ ਨਿਕਲਦੇ ਵੀ ਰੋਟੀ ਕਿਵੇਂ ਖਾਣੀ? ਮਤਲਬ ਉਹਨਾਂ ਮਾਪਿਆਂ ਨੂੰ ਤੁਸੀਂ ਕਿਆ ਜਾਂ ਬੱਚਿਆਂ ਨੂੰ ਕਿਆ ਮੈਸੇਜ ਦੇਣਾ ਚਾਹੁੰਦੇ ਹੋ ਵੀ ਜੇ ਤੁਸੀਂ ਪੜ੍ਹਨ ਜਾਣਾ ਤਾਂ ਸਿਰਫ ਪੜ੍ਹੋ, ਇਹ ਨਾ ਸੋਚੋ ਕਿ ਮੈਂ ਉੱਥੇ ਜਾ ਕੇ ਪੈਸੇ ਕਮਾਉਣ ਲੱਗ ਜਾਣਾ, ਫਿਰ ਜ਼ਿੰਦਗੀ ਖਰਾਬ ਹੋ ਜਾਏਗੀ। ਲੇਕਿਨ ਜ਼ਿਆਦਾਤਰ ਜਿਹੜੇ ਬੱਚੇ ਆ ਰਹੇ ਨੇ ਜਾਂ ਮਾਂ ਬਾਪ ਭੇਜ ਰਹੇ ਨੇ, ਇਸ ਨਜ਼ਰੀਏ ਨਾਲ ਭੇਜ ਰਹੇ ਨੇ ਕਿ ਬੱਚਾ ਸਿਰਫ ਐਂਟਰੀ ਹੋ ਜਾਏ ਕੈਨੇਡਾ ਵਿੱਚ ਅਤੇ ਉਹ ਪੈਸੇ ਕਮਾਏ, ਪੜ੍ਹਾਈ ਵਾਸਤੇ ਨਹੀਂ ਭੇਜ ਰਹੇ। ਅਤੇ ਫਿਰ ਮੈਂ ਗੱਲ ਕੀਤੀ ਕਿ ਸਾਲ ਦਾ ਡਿਪਲੋਮਾ ਜਾਂ ਸਾਲ ਦਾ 2 ਸਾਲ ਦਾ ਕੋਰਸ ਕਰਕੇ ਤੁਹਾਨੂੰ ਕੋਈ ਜੋਬ ਨਹੀਂ ਉੱਥੇ ਮਿਲਣਾ, ਇਸੀ ਕਰਕੇ ਆਪਣੇ ਬੱਚੇ ਨੂੰ ਅੰਡਰ ਗ੍ਰੈਜੂਏਸ਼ਨ ਇੱਥੋਂ ਕਰਾਓ, ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਲਈ, ਮਾਸਟਰਸ ਲਈ ਜਾਂ ਹੋਰ ਹਾਇਰ ਸਟੱਡੀਜ਼ ਲਈ ਚੰਗੀ ਯੂਨੀਵਰਸਿਟੀਜ਼ ਭੇਜੋ। ਚੰਗੀ ਯੂਨੀਵਰਸਿਟੀਜ਼ ਤੁਸੀਂ ਅਗੇਨ ਗੂਗਲ ਕਰ ਸਕਦੇ ਹੋ, ਕਿਹੜੀਆਂ ਉੱਥੇ ਹੈਗੀਆਂ ਜਿਹੜੀਆਂ ਕਿ ਸਰਕਾਰ ਵੱਲੋਂ ਅਸਟੈਬਲਿਸ਼ ਔਰਗਨਾਈਜ਼ਡ, ਜਿਹੜੀਆਂ ਪ੍ਰਾਈਵੇਟ ਨਹੀਂ ਹੈਗੀਆਂ। ਜ਼ਿਆਦਾਤਰ ਜਿਹੜੇ ਤੁਸੀਂ ਭੇਜ ਰਹੇ ਹੋ ਆਪਣੇ ਬੱਚੇ, ਉਹ ਪ੍ਰਾਈਵੇਟ ਕਾਲਜਿਸ ਨੇ। ਇਹ ਹਾਲ ਹੀ ਵਿੱਚ ਮੋਂਟਰੀਅਲ ਦੇ ਵਿੱਚ ਪੰਜ
उस तो बाद सरकार ने फिर आके कहा कि असी इन्हों जिहड़े इन्हां दे पैसे गए ने उन्हां दांगे, लेकिन किन्नी कु वारिया होएगा जी। सो पहला ही ड्यू डिलीजेंस वरती जाए, जो तुसीं अपने बच्चे नूं भेजना है रीसर्च पूरी करो, जिहड़ा भी ट्रैवल एजेंट हैगा उहदी पूरी तहकीकात करो कि वह जेन्युइन है या सिर्फ तुहानूं गल्लां ही कर रहा है ते सबज़ बाग दिखा रहा है। सो इस करके बच्चे जरूर भेजो, लेकिन सारी ड्यू डिलीजेंस करो ते नाल कोशिश यह करो कि उसकी ग्रेजुएशन इतने हो जाए, यानी कि बीए बीकॉम जो भी करना चाहता है बीएससी कर ले, उस तो बाद मास्टर्स लिए उत्थे भेजो, क्योंकि उत्थों दी यूनिवर्सिटीज़ जो तो बच्चे जाएंगे मास्टर्स पढ़नगे जा ईवन बारहवीं तो बाद भी जो तुम भेजना कोशिश करो जी रैकगनाइज यूनिवर्सिटी है। जिस तरह मैं वैंकूवर में रहना, उत्थे यूनिवर्सिटी ऑफ ब्रिटिश कोलंबिया है, क्वांटलन पॉलिटिक यूनिवर्सिटी हैगी, साइमन फ्रेजर यूनिवर्सिटी है, वड्डियां यूनिवर्सिटियां ने, जिस तरह कि अपनी गुरु नानक देव यूनिवर्सिटी जां होर जवाहर लाल नेहरू यूनिवर्सिटी हैगी, उहो जिहियां हैगियां ने। पर जेकर दूसरे पासे मैं हुण गल करना, कोई भी एबीसी कॉलेज ना खुला होया वो इस तरह का है, जिस तरह कि अपने महल के किसी ने एक दुकान खोली हुई है तो उत्थे उहदा बोर्ड लाता कि जी कॉलेज हैगा, जो अंदर जाओ तो एक कमरा हैगा, दो टीचर हैगियां ने। सो ये सारी चीज़ों का तुसी जरूर ड्यू डिलीजेंस वरतो तो तद अपने बच्चे नूं। लास्ट वाले पी जी, पी आर लेना बहुत शौक, ये कंसैप्शन है जिहड़ा बच्चा चला जाता बाहर, उन्होंने ये उड़ीक रही कि मेरे बच्चे की पी आर हो जाए जी, भी ता कि मैं भी ये लै जाए। तो फिर जो उत्थे जाते हैं तो उत्थे दा सिस्टम देखते हैं भी इत्थे तो बड़ा औखा है कि सानू तो नौकरां वांगू रहना पै रहा, फिर वापस आ जाते हैं जी। ये भी अगेन एक मिसकनसैप्शन है कि तुसी एक्चुअली पिछले समय के दौरान थोड़ा जिहा सरकार ने ढिल दिती, तुहाडा बच्चा महीने दे विच पहुँच जाता कैनेडा, उस तो बाद तुसी अप्लाई करते हो विजिटर वीजे लई, तुसी आ जाते उत्थे एज अ विजिटर, तुसी उत्थे जाके काम नहीं कर सकते। पर असी पंजाबी हुंने आ, असी जो उत्थे जाने आ असी कैश ते काम शुरू कर देने, जे $15 मिनिमम वेज सरकार ने इस्टैबलिश की है, असी $7-7 भी लैके काम शुरू कर देने। फिर असी कहने कि असी हुण पक्के होना है, वर्क परमिट लेना है, उहदे वास्ते असी $50-60-70-70,000 जिहड़े हैगे आ, वो जे मैं रिश्वत का लफ्ज़ इस्तेमाल करा तो गलत नहीं होगा, अंडर द टेबल असी कंसल्टेंट नूं देने आ, उहदे चों कुछ पैसे जिहड़े ने जिहड़ा बंदा बिजनेस कर रहा है जिन्हें वर्क परमिट देना है जिहदे नां ते कढ़िया है वह लै लैंदा है, बाकी ट्रैवल एजेंट लै लैंदा है। सो एक घपला उत्थे भी शुरू हो गया है, वह बंदे लै लैंदे ने वर्क परमिट, लेकिन वह कच्चे ही हैगे ने अजे, वह काम जिहड़ा करते हैं लेकिन वो इन्ना ज़्यादा उत्थे जिहड़ा काम करते हैं वह मानसिक प्रॉब्लम्स आ रही हैं। जे तुसी इत्थे वैल इस्टैबलिश्ड हैगे हो, चंगी रोटी खा रहे हो, तो इत्थे मैं बेनती करना कि उही पैसा तुसी इत्थे इनवैसट करो, बच्चों नूं इत्थे मेहनत करवाओ, उत्थे जाके बच्चे जिनी मेहनत करते हैं, जेकर पंजाब विच बच्चे मेहनत करना शुरू कर देन तो मैं कहना स्वर्ग बन सकता है पंजाब भी। लेकिन इत्थे तो असी एक गिलास भी जिहड़ा चुकना है यह भी असी कहने जी सरवेंट लिया के दे सानू, उत्थे जाके असी वॉशरूम्स भी साफ करन नूं तैयार हैगे आ, जां इहो जिहा भी काम करन नूं तैयार हैं, उत्थे साडी डिग्निटी नूं कोई फर्क नहीं पैंदा क्योंकि उत्थे बराबरता हैगी है। वह सोच जी असी इतने लैके आईए कि असी किसी भी काम को नीवा नहीं देखना, हर एक काम वधिया है, लेकिन उसके नाल नाल ये ना करिए कि असी सिस्टम उत्थे भी खराब करिए। हुण हो की रहा है कि असी कोई मुल्क माड़ा या चंगा नहीं होंदा, सिर्फ सिस्टम जिहड़ा उही मुल्क नूं चंगा या माड़ा बनांदा है जी। जो गंद असी इत्थे पाने आ करप्शन करदे आ उही असी उत्थे आके कैनेडा शुरू कर दिए, किन्नी कु देर वो सिस्टम सस्टेन करेगा, एक दिन तो वह भी फेल होएगा, फिर कि असी समुंदर छाला मारांगे। सो इस करके बेनती है कि ये चीज़ों वल ध्यान दिओ, हाँ मुल्क बहुत सोहना है जिया नूं आओ, लेकिन ये ना सोच के आओ कि अपने बच्चे नूं एक तुसी जरिया बना लो, उन्नू तुसी खतरे च पा के सिर्फ आप आन वास्ते कि जी साडा बच्चा उत्थे पढ़न लई गया, असी विजिटर जाने हाँ, उस तो बाद असी पक्के हो जाने हाँ, ये चीज़ां ठीक नहीं हैगियां, इहदे नाल सारयां दा नुकसान होएगा। तो इसी करके उत्थे पाड़ा जिहड़ा है मेन स्ट्रीम कम्यूनिटी गोरियां विच ते अपनी कम्यूनिटी विचार वधदा जा रहा है, क्योंकि असी जो गलत काम करने हैं तो वह फिर पॉइंट आउट करते हैं, जो पॉइंट आउट करते हैं तो साढ़े को एक ही चीज़ होंगी, असी कहने जी रेसिस्ट है जबकि यह गल ठीक नहीं हैगी। उत्थे साडे पंजाबियों ने बहुत मेहनत की, अज भी करते हैं, मेहनत पक्षों असी पिछे नहीं हटते, पर गलत काम जो इतों की सोच है उसनों छड़िए, तद ही वह मुल्क जो बेहतर रह सकेगा, नहीं तो आने वाले 10 साल बुरा ना मनाना वो पंजाब नालों भी माड़ा हो जाएगा, क्योंकि जो काम इतने हो रहा है उत्थे शुरू हो चुके हैं। ਧੰਨਵਾਦ ਸਾਡੇ ਨਾਲ ਗੱਲ ਕਰਨੀ ਸਨ ਹਰਪ੍ਰੀਤ ਜੀ, ਸਾਡਾ ਅੱਜ ਵਿਸ਼ੇਸ਼ ਕਾਰਜਕ੍ਰਮ ਹੀ ਇਹ ਸੀਗਾ, ਇਹਨਾਂ ਨੂੰ ਇਸ ਤੁਹਾਡੇ ਨਾਲ ਰੂਬਰੂ ਕਰਾਉਣ ਦਾ ਮਕਸਦ ਇਹ ਸੀ ਵੀ ਉੱਥੇ ਜ਼ਿੰਦਗੀ ਕੈਸੀ ਹੈ, ਬੱਚੇ ਕਿਸ ਤਰ੍ਹਾਂ ਜ਼ਿੰਦਗੀ ਜੀਂਦੇ ਨੇ, ਤੁਸੀਂ ਕੀ ਸੁਪਨੇ ਦੇਖੇ ਹੁੰਦੇ ਨੇ, ਬੱਚਿਆਂ ਨੂੰ ਕੀ ਸੁਪਨੇ ਦਿਖਾਏ ਜਾਂਦੇ ਨੇ, ਅਤੇ ਕਿਹੜੀਆਂ ਚੀਜ਼ਾਂ ਦਾ ਬੱਚਿਆਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਜੇ ਬੱਚੇ ਨੂੰ ਭੇਜਣਾ ਤਾਂ ਸਿਰਫ ਪੜ੍ਹਨ ਲਈ ਭੇਜੋ, ਇਸ ਕਰਕੇ ਉਹਨੂੰ ਪੈਸੇ ਕਮਾਉਣ ਦਾ ਜ਼ਰੀਆ ਨਾ ਬਣਾਓ। ਇਹ ਪੋਲੀਟੀਸ਼ੀਅਨ ਨੇ ਕਿਉਂਕਿ ਉੱਥੇ MP ਦੇ ਤੁਹਾਨੂੰ ਪਹਿਲੇ ਵੀ ਦੱਸਿਆ ਚੁਣਾਵ ਵੀ ਲੜ ਚੁੱਕੇ ਨੇ, ਸ਼ਾਇਦ ਫਿਰ 2 ਸਾਲ ਬਾਅਦ ਜੇ ਮੈਂ ਗਲਤ ਨਹੀਂ ਤਾਂ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਨੇ, 2024 ਫਿਰ ਇਲੈਕਸ਼ਨ ਲੜਨਗੇ ਅਤੇ ਅਸੀਂ ਉਮੀਦ ਕਰਾਂਗੇ MP ਬਣਨ ਨੇ। ਇਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਨੇ ਤੁਹਾਨੂੰ ਵੀ ਕਿਆ
ਤੁਸੀਂ ਕਰੋ ਵੀ ਤਾਂ ਕਿ ਉੱਥੇ ਜਾ ਕੇ ਤੁਹਾਨੂੰ ਸ਼ੋਸ਼ਣ ਦਾ ਸ਼ਿਕਾਰ ਨਾ ਹੋਣਾ ਪਏ। ਬੱਚੇ ਬੱਚੀਆਂ ਉੱਥੇ ਬਹੁਤ ਬੁਰੀ ਹਾਲਤ 'ਚ ਰਹਿ ਰਹੇ ਨੇ, ਇੱਕ ਇੱਕ ਕਮਰੇ 'ਚ ਛੇ ਛੇ ਲੋਕ ਰਹਿੰਦੇ ਨੇ। ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਵਿਚਾਰੋ ਅਤੇ ਫਿਰ ਹੀ ਕੋਈ ਫੈਸਲਾ ਲਓ। ਧੰਨਵਾਦ ਧੰਨਵਾਦ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਜੀ। ਅਤੇ ਅਖੀਰ ਵਿੱਚ ਇੱਕ ਹੀ ਬੇਨਤੀ ਕਰਾਂਗਾ ਕਿ ਜਿਹੜੀ ਗੱਲਬਾਤ ਦੀਪਕ ਜੀ ਨੇ ਗੱਲ ਕੀਤੀ ਹੈਗੀ ਹੈ ਕਿ ਬੱਚਿਆਂ ਨੂੰ ਪੜ੍ਹਨ ਲਈ ਭੇਜੋ, ਹੋਰ ਵੀ ਬਹੁਤ ਜ਼ਰੀਏ ਨੇ ਜਿਹਦੇ ਰਾਹੀਂ ਤੁਸੀਂ ਕੈਨੇਡਾ ਆ ਸਕਦੇ ਹੋ। ਤੁਸੀਂ PR ਲਈ ਅਪਲਾਈ ਕਰ ਸਕਦੇ ਹੋ, ਕੈਨੇਡੀਅਨ ਵੈਬਸਾਈਟਸ ਜਿਹੜੀਆਂ ਨੇ ਗਵਰਨਮੈਂਟ ਦੀਆਂ, ਉੱਥੇ ਜਾਓ, ਉੱਥੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲੇਗੀ। ਉਹ ਇਨਫੋਰਮੇਸ਼ਨ ਨੂੰ ਲਓ। ਅੱਜ ਜ਼ਮਾਨਾ ਇਹ ਨਹੀਂ ਕਿ ਸਾਨੂੰ ਪਤਾ ਨਹੀਂ ਹੈਗਾ, ਅੱਜ ਇੱਕ ਗਲੋਬਲ ਵਿਲੇਜ ਬਣ ਚੁੱਕੀ ਹੈ ਦੁਨੀਆ। ਸੋ ਹਰ ਇੱਕ ਚੀਜ਼ ਤੁਹਾਡੇ ਟਿਪਸ 'ਤੇ ਹੈਗੀ ਹੈ, ਉਸਦਾ ਫਾਇਦਾ ਲਓ ਅਤੇ ਜਿੱਥੇ ਵੀ ਅਸੀਂ ਤੁਹਾਡੀ ਕੋਈ ਮਦਦ ਕਰ ਸਕਦੇ ਹਾਂ, ਡੈਫੀਨੇਟਲੀ ਮੈਂ ਆਪਣਾ ਸੈੱਲ ਨੰਬਰ ਵੀ ਦੇ ਦੇਣਾ 604-603-7555 ਔਨ ਵਟਸਐਪ, ਯੂ ਕੈਨ ਕੰਟੈਕਟ ਮੀ, ਐਂਡ ਜਿੱਥੇ ਵੀ ਤੁਹਾਡੀ ਮਦਦ ਹੋਏਗੀ ਲੀਗਲ ਤੌਰ ਦੇ ਉੱਤੇ ਹਮੇਸ਼ਾ ਤੁਹਾਡੇ ਨਾਲ ਖੜਾਂਗੇ ਤਾਂ ਕਿ ਅਸੀਂ ਆਪਣੇ ਆਪ ਨੂੰ ਹੋਰ ਮਜ਼ਬੂਤ ਬਣਾ ਸਕੀਏ, ਪੰਜਾਬ ਅਤੇ ਕੈਨੇਡਾ ਦਾ ਸੰਬੰਧ ਹੋਰ ਬਿਹਤਰ ਹੋ ਸਕੇ। ਥੈਂਕ ਯੂ ਵੈਰੀ ਮਚ। ਤੁਸੀਂ ਕਿਸੇ ਵੀ ਜਾਣਕਾਰੀ ਲਈ D4U ਨਿਊਜ਼ ਨੂੰ ਵੀ ਸੰਪਰਕ ਕਰ ਸਕਦੇ ਹੋ। ਐਬਸੋਲਿਊਟਲੀ, ਥੈਂਕ ਯੂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।